अज थोनू विखाउन जा रहे हैं शामू बकरा। ए बीटल नसल का बकरा जी, इहदा नाम रखा है शामू। तुसी देख सकदे ते वाकई शामू वाले दा हरकत ही शामू वाले दा करदा है। आ वेखो ते ए बई जी शामू बकरा कुछ क महीनिया दा ही हैगा इह, और दो महीनिया दा शामू बकरा है। ते ए बांदर बालक बकरा तिन्ने भालण चौड़क पुराणी सैण दी कहावत है। ए वेखो उस कैटागरी च होया, तुसी देख सकदे किवें छाला मारदा ए फिरदा है। यूट्यूब देख रहे सारे वीरां भैणां भरावां नूं प्यार ते सत्कार भरी सति श्री अकाल जी। मैं तुहाडा अपना वीर यादविंदर सिंह खोखर, खोखर फार्म श्री वाला बठिंडा तों, और अज असीं पहुंचे हां सरदार परमजीत सिंह रंधावा वकील साहब एडवोकेट साहब दे घर विखे, उहनां दे फार्म हाउस विखे, जो कि जलंधर जिले दे विच पिंड दादूवाल विखे स्थित है। और रंधावा साहब साडे रिश्तेदार ने, साडे जीजा जी ने, और लोहड़ी करके अज माघी का त्यौहार सीगा ते अज असी इत्थे आए हुए हैं जी इन्हां नूं मिलण वास्ते। ते सोचा कि तुहानूं कुछ अपडेट कर दईए, क्योंकि इन्हां नूं भी बड़े वक्खरे शौक है साढ़े सरदार साहब नूं खेती दे, ट्रैक्टरां दे, पशुआं दे, और नवें जानवरां दे। उहदे विच जो नवीं ऐतकी जो एडिशन हुई है जो इन्हां दे जानवरां दी कलैक्शन दे विच, जिवें आपां अगे तुहानूं इन्हां दे कुत्ते दिखाए सीगे, हुण ऐतकी अके शामू बकरा रखी बैठे आ। आ देखो इन्होंने एक बकरी बीटल नसल की बकरी है, और इहदा एक बच्चा है, इहदा नाम रखिया इन्होंने शामू। और बड़ा ही शरारती हैगा इह, ते इह जदों साडे भैण जी नूं आवाज मारदे आ, उह देखो तुसीं इह हत्थ चवा के रोटी खांदा है, और इह कुत्तिआं वांगू खेडदा है। ते कुत्तिआं वांगू सानूं इदां लगदा इह कुत्तिआं वांगू ही पूछ मारदा है, और जे इहनूं माड़ा जिहा छेड़ दईए तां इह मार के छा उह ਫੁਰਲੀ ਚੜ ਜਾਂਦਾ ਹੈ। ਤੇ ਸ਼ਾਮੂ ਬੱਕਰਾ ਇਹ ਬਹੁਤ ਸ਼ਰਾਰਤ ਕਰਦਾ। ਆ ਦੇਖੋ ਸੋ ਇਸ ਤਰ੍ਹਾਂ ਵੀਰੋ ਇਹ ਸਰਦੀਆਂ ਦੇ ਵਿੱਚ ਘਰਜੇਵਾਂ ਬਣ ਗਿਆ ਇਹਨਾਂ ਨੂੰ, ਕਿਉਂਕਿ ਬੱਚੇ ਇਹਨਾਂ ਦੇ ਬਾਹਰ ਹੈ, ਔਰ ਇਹ ਇਕੱਲੇ ਰਹਿੰਦੇ, ਔਰ ਇਹਨਾਂ ਦਾ ਟਾਈਮ ਪਾਸ ਜਿਹੜਾ ਹੈਗਾ ਉਹ ਇਹਨਾਂ ਜਾਨਵਰਾਂ ਨਾਲ ਬੜਾ ਵਧੀਆ ਹੋ ਰਿਹਾ। ਆਹ ਖਰਗੋਸ਼ ਇਹ ਜੋੜੀ ਇਹਨਾਂ ਨੇ ਇੱਕ ਵੀ ਰੱਖੀ ਹੋਈ ਹੈ, ਤੇ ਇਹ ਵੀ ਦੇਖੋ ਹੁਣ ਇਹਨਾਂ ਨੂੰ ਪਤਾ ਲੱਗ ਗਿਆ ਵੀ ਸਾਨੂੰ ਰੋਟੀ ਪਾਉਣਗੇ, ਤੇ ਇਹਨਾਂ ਨੂੰ ਆਪਾਂ ਖੋਲ ਕੇ ਬਾਹਰ ਕੱਢ ਦਈਏ। ਲਓ ਜੀ ਆਪਾਂ ਇਹਨਾਂ ਨੂੰ ਬਾਹਰ ਕੱਢ ਰਹੇ ਹਾਂ, ਅਤੇ ਹੁਣ ਇਹ ਪਿੰਜਰੇ 'ਚ ਬਾਹਰ ਆਉਣਗੇ। ਖਰਗੋਸ਼ ਵੀ ਇੱਕ ਪੁਰਾਣੇ ਆਪਣੇ ਮਤਲਬ ਕਹਿ ਲਓ ਦਾਦਿਆਂ ਪੜਦਾਦਿਆਂ ਤੋਂ ਲੈ ਕੇ ਖਰਗੋਸ਼ ਵੀ ਇੱਕ ਇਹ ਜੋ ਜਾਨਵਰ ਹੈ, ਨਸਲ ਹੈ, ਆਪਣੇ ਨਾਲ ਹੀ ਤੁਰਿਆ ਆ ਰਿਹਾ। ਔਰ ਤੁਸੀਂ ਦੇਖਿਆ ਵੀ ਖਾਸ ਕਰਕੇ ਆਪਣੇ ਮਾਲਵੇ ਦੇ ਏਰੀਏ ਦੇ ਵਿੱਚ ਜਿਹੜੇ ਜੰਗਲੀ ਖਰਗੋਸ਼ ਹੈ ਉਹਨਾਂ ਦਾ ਲੋਕ ਸ਼ਿਕਾਰ ਖੇਡਦੇ ਹੁੰਦੇ ਸੀਗੇ, ਹੁਣ ਤਾਂ ਨਹੀਂ, ਮਤਲਬ ਬੈਨ ਹੋ ਗਿਆ, ਹੁਣ ਨਹੀਂ ਸ਼ਿਕਾਰ ਖੇਡ ਸਕਦੇ ਆਪਾਂ। ਹੁਣ ਵੀ ਜਿਹੜਾ ਟਿੱਬਿਆਂ ਦਾ ਏਰੀਆ, ਰਤੀਲੇ ਏਰੀਏ ਜਿਹੜੇ, ਉੱਥੇ ਜਿਹੜੇ ਜੰਗਲੀ ਖਰਗੋਸ਼ ਹੈ ਇਹਨਾਂ ਦਾ ਜੋ ਸ਼ਿਕਾਰ ਲੋਕ ਕਰਦੇ ਆ, ਜਿਹੜੇ ਸ਼ਿਕਾਰੀ ਕੁੱਤੇ ਆ, ਹਾਊਂਡ ਜਿਹਨੂੰ ਆਪਾਂ ਹਾਊਂਡਸ ਕਹਿੰਦੇ ਹਾਂ, ਗ੍ਰੇ ਹਾਊਂਡ ਕੁੱਤੇ ਆ, ਉਹਨਾਂ ਦੇ ਨਾਲ ਇਹਨਾਂ ਦਾ ਸ਼ਿਕਾਰ ਕੀਤਾ ਜਾਂਦਾ। ਔਰ ਆਹ ਇੱਕ ਬੱਕਰੀ ਹੈ ਜੀ, ਇਹ ਬੱਕਰੀ ਅਤੇ ਖਰਗੋਸ਼ ਦੀ ਤੁਹਾਨੂੰ ਪਤਾ ਹੀ ਵੀ ਇਹਨਾਂ ਦੀ ਦੋਸਤੀ ਪੱਕੀ ਹੁੰਦੀ ਆ। ਖਰਗੋਸ਼ ਨੇ ਬੱਕਰੀ ਦੇ ਪੈਰਾਂ 'ਚ ਹੀ ਰਹਿਣਾ ਹੁੰਦਾ, ਕਿਤੇ ਉਹਦੇ ਥੱਲੇ ਖੁਰ ਦੇ ਉੱਤੇ ਉਹਨੇ ਦੰਦੀ ਵੱਢਤੀ, ਕਿਤੇ ਕਿਵੇਂ ਕਿਤਾ ਬੱਕਰੀ ਕਈ ਵਾਰੀ ਲੱਤ ਵੀ ਮਾਰ ਦਿੰਦੀ ਹੈ, ਅਤੇ ਇਹ ਜਾਨਵਰ ਆਪਸ ਵਿੱਚ ਇੰਟਰਲੇਟਡ ਹੈ ਜੀ। ਹੁਣ ਸ਼ਾਮੂ ਦੀਆਂ ਸਾਨੂੰ ਬਾਈ ਗੱਲਾਂ ਕੀ ਸੁਣਾ ਦਈਏ। ਸ਼ਾਮੂ ਸ਼ਰਾਰਤੀ ਬੱਕਰਾ, ਕਦੇ ਆ ਵੀ ਹੱਥ ਤੋਂ ਇਹ ਖਾਂਦਾ, ਕਦੇ ਕਿਵੇਂ ਕਦੇ ਕਿਵੇਂ, ਇਹਦਾ ਹੁਣ ਇਹਨੂੰ ਇਹਦੇ ਭਾਈ ਦਾ ਚੌੜ ਕਰੀ ਜਾਂਦਾ ਇਹ, ਅਤੇ ਉਹ ਜਿਵੇਂ ਇੱਕ ਮਤਲਬ ਬੱਕਰੇ ਕੀ ਮਾਂ ਕਬ ਤੱਕ ਖੈਰ ਮਨਾਏਗੀ। ਅਤੇ ਚਲੋ ਇਹ ਤਾਂ ਇਹਨਾਂ ਨੇ ਪਿਆਰ ਨਾਲ ਇਹਨੂੰ ਪਾਲਿਆ, ਉਹ ਇਹਨਾਂ ਦੀ ਮਤਲਬ ਮਨਸ਼ਾ ਨਹੀਂ ਹੈਗੀ ਵੀ ਇਹਨੂੰ ਵੇਚਣ ਦੀ ਜਾਂ ਕਰਨ ਦੀ। ਪਰ ਵੇਖੋ ਵੀ ਇਹੋ ਜਿਹਾ ਸੋਹਣਾ ਜਾਨਵਰ ਹੈ, ਜਦੋਂ ਕਸਾਈ ਦੇ ਡਿੱਕੇ ਚੜ੍ਹ ਜਾਂਦਾ ਇਹ, ਅਤੇ ਫਿਰ ਦੇਖੋ ਇਹਦੀ ਖੇਡ ਖਤਮ ਹੋ ਜਾਂਦੀ ਵਿਚਾਰੇ ਜਾਨਵਰ ਦੀ। ਸੋ ਹੁਣ ਇਹ ਪੂਰਾ ਇੰਜੋਏ ਕਰ ਰਿਹਾ ਆਪਦੀ ਜ਼ਿੰਦਗੀ ਨੂੰ, ਤੁਸੀਂ ਦੇਖ ਸਕਦੇ ਹੁਣ ਹਰ ਇਹਦਾ ਜਿਹੜਾ ਮਿੰਟ ਮਿੰਟ ਇਹਦੇ ਸ਼ਰਾਰਤ ਭਰਿਆ ਇਹਦਾ। ਆਹ ਦੇਖੋ ਸੋ ਇਸ ਤਰ੍ਹਾਂ ਇੱਧਰ ਕਿਸਾਨ ਵੀਰ ਦੇਖੋ ਜੀ, ਕੁਛ ਗਾਈਆਂ ਸਾਹੀਵਾਲ ਨਸਲ ਦੀਆਂ ਉੱਥੋਂ ਲਿਆਉਂਦੀਆਂ ਸੀ ਆਪਾਂ, ਇਹ ਡੱਬ ਵਾਲੀ ਮੰਡੀ ਤੋਂ ਸ਼ਾਇਦ ਗੰਗਾਨਗਰੋਂ ਲਿਆਉਂਦੀਆਂ ਸੀਗੀਆਂ। ਔਰ ਇਹ ਦੁੱਧ ਵੀ ਇਹਨਾਂ ਗਾਈਆਂ ਦਾ ਪੀਂਦੇ ਆ, ਜਿਹੜੇ ਇਹਨਾਂ ਦੇ ਕੁੱਤੇ ਰੱਖੇ ਹੋਏ ਆ ਉਹਨਾਂ ਨੂੰ ਵੀ ਇਹਨਾਂ ਦਾ ਦੁੱਧ ਪਿਲਾਉਂਦੇ ਆ। ਸੋ ਇਹ ਗਾਈਆਂ ਸਪੈਸ਼ਲ ਇਹਨਾਂ ਨੇ ਆਪਣੇ ਜੋ ਘਰੇਲੂ ਦੁੱਧ ਦੀ ਖਪਤ ਹੈ ਉਹਦੇ ਵਾਸਤੇ, ਅਤੇ ਜਿਹੜੇ ਇਹਨਾਂ ਦੇ ਕੁੱਤੇ ਰੱਖੇ ਹੋਏ ਆ, ਗੱਦੀ ਨਸਲ ਦੇ ਕੁੱਤੇ ਦੋ ਵੱਡੇ, ਇੱਕ ਕੁੱਤਾ ਅਤੇ ਕੁੱਤੀ ਜੋੜਾ, ਅਤੇ ਇੱਕ ਛੋਟਾ ਜਿਸਨੂੰ ਆਪਾਂ ਕਹਿ ਦਿੰਦੇ ਹਾਂ ਡੈਸ਼ਹਾਊਂਡ ਵੀ ਇੱਕ ਰੱਖਿਆ ਹੋਇਆ। ਸੋ ਇਹ ਸਾਡੇ ਭੈਣ ਜੀ ਨੂੰ ਬੜਾ ਸ਼ੌਂਕ ਹੈ, ਜਾਨਵਰਾਂ ਨਾਲ ਪਿਆਰ ਕਰਦੇ ਆ, ਇਹਨਾਂ ਦੇ ਹਰ ਇੱਕ ਜਾਨਵਰ ਦਾ ਇਹਨਾਂ ਨੇ ਨਾਂ ਰੱਖਿਆ ਹੋਇਆ, ਔਰ ਇਹਨਾਂ ਦਾ ਜਿਹੜਾ ਬੜਾ ਵਧੀਆ ਰੁਝੇਵਾਂ ਹੈ, ਇਹਨਾਂ ਦਾ ਸਮਾਂ ਜੋ ਜਾਨਵਰਾਂ ਦੀ ਸੇਵਾ ਕਰਦੇ ਹੋਏ ਵਧੀਆ ਬੀਤਦਾ ਹੈ। ਔਰ ਉਹ ਛੋਟਾ ਇੱਕ ਟਰੈਕਟਰ ਵੀ ਆਪਾਂ ਇਹਨਾਂ ਨੂੰ
ਲੈ ਕੇ ਦਿੱਤਾ ਸੀ ਨਾਲ ਕੇਲੇ ਵਗੈਰਾ ਲਾਏ ਹੋਏ ਉਧਰ ਆਪਾਂ ਤੁਹਾਨੂੰ ਬਾਹਰ ਅਪਡੇਟ ਕਰਾਂਗੇ ਕੇਲਿਆਂ ਦੀ ਬੜੀ ਇਹਨਾਂ ਦੀ ਵਧੀਆ ਜੋ ਖੇਤੀ ਜੋ ਆਪਣੇ ਮਾਲਵੇ ਦੇ ਮੁਕਾਬਲੇ ਤੱਕ ਇੱਥੇ ਗਰੋਥ ਬੜੀ ਵਧੀਆ ਆਈ ਹੈ ਕੇਲਿਆਂ ਦੀ ਔਰ ਇਹਨਾਂ ਦਾ ਜੋ ਪੱਠੇ ਆ ਬਰਸੀਨ ਹੈ ਉਹ ਵੀ ਬਲਗਨ ਦੇ ਅੰਦਰ ਹੈ ਇਹਨਾਂ ਨੇ ਸਾਰਾ ਇੱਕ ਪੱਕਾ ਬਲਗਨ ਮਾਰਿਆ ਹੋਇਆ ਵੀ ਜਿਹੜਾ ਪਸ਼ੂਆਂ ਨੂੰ ਪੱਠੇ ਚਾਰਾ ਜੋ ਵੀ ਪਾਉਣਾ ਹੈ ਉਹ ਬਲਗਨ ਦੇ ਅੰਦਰ ਹੈ ਅਤੇ ਇੱਕ ਐਤਕੀ ਭਈਆ ਨਵਾਂ ਰੱਖੀ ਬੈਠੇ ਮੰਗਲ ਮੰਗਲ ਭਈਏ ਬਹੁਤ ਬਦਲਦੇ ਆ ਇਹ ਅਤੇ ਮੰਗਲ ਉਹ ਬਈ ਬੈਠਾ ਉਹ ਦਾਤ ਉਹਦੇ ਕੋਲੇ ਤੇ ਲੱਕੜਾਂ ਵੱਢੀ ਜਾਂਦਾ ਅਤੇ ਉਸਨੂੰ ਕੋਲੇ ਜਾ ਕੇ ਮੰਗਲ ਵੀ ਵਿਖਾ ਲਿਆਉਂਦੇ ਹਾਂ ਆਹ ਗਾਈਆਂ ਵਾਸਤੇ ਜੀ ਇੱਕ ਖੁੱਲ੍ਹਾ ਬਗਲ ਮਾਰਿਆ ਹੋਇਆ ਕਿਉਂਕਿ ਪਸ਼ੂਆਂ ਜਿਹੜੇ ਆਪਣੇ ਪਸ਼ੂ ਆ ਨਾ ਉਹਨਾਂ ਨੂੰ ਉਹਨਾਂ ਦੀ ਰਿਕੁਆਇਰਮੈਂਟ ਆ ਉਹ ਖੁੱਲ੍ਹਾ ਥਾਂ ਭਾਲਦੇ ਆ ਉਹ ਖੁੱਲ੍ਹਾ ਛੱਡਣ ਮੰਗਦੇ ਆ ਆਪਾਂ ਕੀ ਕਰਦੇ ਹਾਂ ਆਪਾਂ ਜੋ ਆਪਣੇ ਘਰ 'ਚ ਪਸ਼ੂ ਆ ਗਿਆ ਉਹਦੇ ਆਪਾਂ ਗਲ 'ਚ ਸੰਗਲ ਪਾ ਕੇ ਉਹਦੀ ਸਾਰੀ ਉਮਰ ਆਪਾਂ ਖੁਰਲੀ 'ਤੇ ਸੰਗਲ ਪਾ ਕੇ ਆਪਾਂ ਕੱਢ ਦਿੰਦੇ ਹਾਂ ਆਪਾਂ ਤਜਰਬਾ ਕਰੋ ਜੇ ਪਸ਼ੂ ਨੂੰ ਇੰਨਾ ਇੰਨੀ ਕੁ ਜਗ੍ਹਾ ਵੀ ਕੁਛ ਇੱਕ ਜਾਂ ਡੇਢ ਮਰਲਾ ਜਗ੍ਹਾ ਹੀ ਹੋਊਗੀ ਇਹ ਇਹਨਾਂ ਦੇ ਇੰਨੀ ਜਗ੍ਹਾ ਦੇ ਵਿੱਚ ਹੀ ਤੁਹਾਡੇ ਜਿਹੜੇ ਪਸ਼ੂ ਆ ਬਹੁਤ ਸਿਹਤਮੰਦ ਅਤੇ ਖੁਸ਼ ਰਹਿੰਦੇ ਆ ਸੋ ਉਹ ਮੰਗਲ ਨਵਾਂ ਬੰਦਾ ਰੱਖਿਆ ਅਤੇ ਮੰਗਲ ਬੰਦਾ ਮੈਨੂੰ ਖਤਰਨਾਕ ਜਿਹਾ ਲੱਗਦਾ ਹੱਥੇ ਦਾਤ ਚੱਕੀ ਫਿਰਦਾ ਅਤੇ ਉਹ ਬਈ ਕਰੀ ਜਾਂਦਾ ਇਹ ਸੁੱਕਾ ਲੱਕੜਾਂ ਵੱਢੀ ਹਾਂ ਮੰਗਲ ਕੀ ਹਾਲ ਹੈ ਕਿਹੜਾ ਪਿੰਡ ਹੈ ਤੇਰਾ ਕਿਹੜਾ ਪਿੰਡ ਹੈ ਗਤੀਆ ਕੀ ਹਾਲ ਹੈ ਇੱਥੇ ਫਿਰ ਤੂੰ ਹੁਣ ਸਰਦਾਰ ਸਾਹਿਬ ਦੇ ਕੰਮ ਕਰਨ ਲੱਗ ਗਿਆ ਤੇ ਆਹ ਦਾਤ ਆ ਕਿਵੇਂ ਉਹ ਤਾਂ ਨਹੀਂ ਕਿਤੇ ਰਾਤ ਨੂੰ ਡਰਾਉਂਦਾ ਕਿਤੇ ਦਾਤ ਇਹਨਾਂ ਲਈ ਆ ਕੇ ਕਿਤੇ ਮੇਰੇ ਵਰਗੇ ਨੂੰ ਘੇਰ ਲਏ ਇੱਥੇ ਤਲਵਨ ਮੈਂ 40 50 ਸਾਲ ਹੋ ਗਿਆ ਕੰਮ ਕਰਨ ਨੂੰ ਮੈਂ ਪੁੱਛਿਆ ਤਲਵਨ ਨੇ ਅੱਛਾ ਠੀਕ ਹੈ ਬਈ ਮੰਗਲ ਸਿੰਘ ਕਹਿੰਦਾ 50 ਸਾਲ ਹੋ ਗਏ ਬਈ ਇੱਥੇ ਕੰਮ ਕਰਦੇ ਨੂੰ ਜਲੰਧਰ ਜ਼ਿਲ੍ਹੇ ਦੇ ਵਿੱਚ ਤੇ ਪਹਿਲੇ ਜਲੰਧਰ ਗੱਡੀ ਜਾਂਦਾ ਸੀ ਅੱਛਾ ਉੱਥੇ ਅਸੀਂ ਨੂਰ ਮਹਿਲ ਫਲੋਰ ਨਕੁੱਦੜ ਸਾਰੇ ਪਾਸੇ ਉੱਥੇ ਆ ਕੇ ਤਾਂ ਗੱਡੀ ਉੱਥੇ ਖੜਨਾ ਠੀਕ ਹੈ ਚਲੋ ਚੰਗੀ ਗੱਲ ਹੈ ਕੋਟੀ ਬਹੁਤ ਚੰਗੀ ਪਈ ਹੈ ਮੰਗਲ ਨੇ ਅਤੇ ਠੰਡ ਬਈ ਮੰਗਲ ਕਿੱਥੇ ਮੰਨਦਾ ਹੱਥ ਨੇ ਮਿਲਾ ਮਾੜਾ ਮੋਟਾ ਪੈਗ ਸ਼ੈਗ ਵੀ ਲਾਉਂਦਾ ਹੋਊਗਾ ਇਹ ਅਤੇ ਜਿਵੇਂ ਵੀਰੋ ਤੁਹਾਨੂੰ ਪਤਾ ਵੀ ਠੰਡ ਤਾਂ ਜ਼ਿਆਦਾ ਹੋ ਚੁੱਕੀ ਹੈ ਸਾਰੇ ਪੰਜਾਬ ਦੇ ਵਿੱਚ ਬਾਰਿਸ਼ ਬਹੁਤ ਜ਼ਿਆਦਾ ਹੋ ਗਈ ਉੱਤਰੀ ਭਾਰਤ 'ਚ ਬਹੁਤ ਬਾਰਿਸ਼ ਹੋਈ ਹੈ ਔਰ ਠੰਡ ਵੱਧ ਗਈ ਔਰ ਜਿਹੜਾ ਇਹ ਜਲੰਧਰ ਜ਼ਿਲ੍ਹਾ ਹੈ ਇਹਦੇ ਵਿੱਚ ਕੀ ਹੈ ਵੀ ਜਿਹੜੀ ਇੱਧਰ ਠੰਡ ਆਪਣੇ ਨਾਲੋਂ ਥੋੜ੍ਹੀ ਜਿਹੀ ਉੱਧਰ ਨੂੰ ਮਾਲਵੇ ਨਾਲੋਂ ਵੱਧ ਪੈਂਦੀ ਹੈ ਕਿਉਂਕਿ ਇੱਧਰ ਪਹਾੜਾਂ ਦਾ ਥੋੜ੍ਹਾ ਜਿਹਾ ਜੋ ਏਰੀਆ ਹੈਗਾ ਉਹ ਨੇੜੇ ਕਰਕੇ ਨੀਮ ਪਹਾੜੀ ਇਲਾਕਾ ਨੇੜੇ ਹੈ ਅਤੇ ਠੰਡ ਪੂਰਾ ਜ਼ੋਰ ਫੜ ਗਈ ਹੈ ਅਤੇ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ ਕੇਲੇ ਬਈ ਠੰਡ ਦੇ ਵਿੱਚ ਜਿਹੜੇ ਕੇਲੇ ਆ ਉਹਨਾਂ ਦੀ ਕੀ ਪਰਫੋਰਮੈਂਸ ਹੈ ਕਿੰਨੇ ਕੁ ਕੇਲੇ ਦੱਬ ਗਏ ਠੰਡ ਨਾਲ ਜਾਂ ਉਹਨਾਂ ਨੂੰ ਕੋਈ ਬਿਮਾਰੀ ਤਾਂ ਨਹੀਂ ਆਈ ਕਿਉਂਕਿ ਇਹ ਜਿਹੜੇ ਕੇਲਿਆਂ ਦੀ ਜੋ ਖੇਤੀ ਹੈ ਇਹ ਥੋੜ੍ਹੀ ਜਿਹੀ ਗਰਮ ਮੌਸਮ ਦੇ ਜਾਂ ਏਰੀਆ ਉਹਦੀ ਖੇਤੀ ਹੈਗੀ ਹੈ ਇਹ ਠੰਡ ਦੇ ਵਿੱਚ ਜਿਹੜੀ ਚੌੜੇ ਪੱਤਿਆਂ ਵਾਲੀਆਂ ਜਿੰਨੀਆਂ ਵੀ ਫਸਲਾਂ ਹੁੰਦੀਆਂ ਉਹਨਾਂ ਦੇ ਉੱਤੇ ਠੰਡ ਦਾ ਅਸਰ ਆਉਂਦਾ ਹੈ ਕਿਉਂਕਿ ਚੌੜੇ ਪੱਤੇ ਦੇ ਉੱਤੇ ਠੰਡ ਦਾ ਅਸਰ ਬਹੁਤ ਜ਼ਿਆਦਾ ਆਉਂਦਾ ਅਤੇ ਇਹਦੇ ਨਾਲ ਕੀ ਹੁੰਦਾ ਵੀ ਕੁਛ ਕੁ ਬਿਮਾਰੀਆਂ ਜਾਂ ਕੇਲਿਆਂ ਦੇ ਜਿਹੜੇ ਪੱਤੇ ਆ ਉਹ ਵੀ ਸੁੱਕਣੇ ਸ਼ੁਰੂ ਹੋ ਜਾਂਦੇ ਆ ਤੁਸੀਂ ਦੇਖ ਸਕਦੇ ਆ ਵੀ ਆਹ ਜਿਹੜੇ ਇਹਨਾਂ ਦੇ ਅੰਦਰ ਇਹਨਾਂ ਨੇ ਬਲਗਮ ਦੇ ਅੰਦਰ ਜਿਹੜੇ ਲਾਏ ਸੀ ਕੇਲੇ ਇਹਨਾਂ ਦੀ ਗਰੋਥ ਤਾਂ ਬਹੁਤ ਵਧੀਆ ਆਈ ਹੋਈ ਹੈ ਔਰ ਆਹ ਪੱਤੇ ਜਿਹੜੇ ਪੁਰਾਣੇ ਪੱਤੇ ਆ ਉਹਦੇ ਉੱਤੇ ਠੰਡ ਦਾ ਅਸਰ ਆਇਆ ਹੋਇਆ ਪੁਰਾਣੇ ਪੱਤੇ ਠੰਡ ਦੇ ਨਾਲ ਆ ਦੇਖੋ ਸੁੱਕਣੇ ਸ਼ੁਰੂ ਹੋ ਗਏ ਆ ਔਰ ਨਵੇਂ ਪੱਤੇ ਜਿਹੜੇ ਉਹਨਾਂ ਦੀ ਸਿਹਤ ਠੀਕ ਹੈਗੀ ਆ ਆਹ ਨਵੇਂ ਪੱਤੇ ਆ ਇਹਨਾਂ ਦੀ ਸਿਹਤ ਠੀਕ ਆ ਔਰ ਇੱਕ ਵਾਰ ਇਹ ਆਪਾਂ ਨੂੰ ਦੇਖਣ ਨੂੰ ਉਦਾਸ ਲੱਗਣਗੇ ਪਰ ਜਿਵੇਂ ਹੀ ਗਾਂਹ ਜਿਹੜਾ ਜੋ ਫਰਵਰੀ ਦਾ ਮਹੀਨਾ ਆ ਗਿਆ ਤਾਂ ਉਹਦੇ ਨਾਲ ਕੀ ਹੋਊਗਾ ਵੀ ਇਹਨਾਂ ਦੀ ਜਿਹੜੀ ਗਰੋਥ ਹੈ ਫਿਰ ਠੀਕ ਹੋ ਜੂਗੀ ਔਰ ਜਿਹੜੇ ਵਲਗਣ ਤੋਂ ਬਾਹਰ ਕੇਲੇ ਲੱਗੇ ਹੋਏ ਆ ਉਹਨਾਂ ਦੀ ਗਰੋਥ ਇੱਦੋਂ ਵੀ ਬਿਹਤਰ ਹੈ ਜਿਹੜੇ ਕਿਉਂਕਿ ਕੁਝ ਕੁ ਬੂਟੇ ਇਹਨਾਂ ਨੇ ਅੰਦਰ ਲਾਏ ਹੋਏ ਆ ਜ਼ਿਆਦਾ ਜਿਹੜੇ 2.5-3 ਕਿਲੋ 3 ਏਕੜ ਵਾਂਗੂ ਜਿਹੜਾ ਇਹਨਾਂ ਨੇ ਲਾਇਆ ਹੋਇਆ ਉਹ ਨਾਲੇ ਵਲਗਣ ਤੋਂ ਬਾਹਰ ਲਾਇਆ ਹੋਇਆ ਔਰ ਤੁਸੀਂ ਦੇਖ ਸਕਦੇ ਬਈ ਇਹਨਾਂ ਦੀ ਹਾਈਟ ਬਹੁਤ ਜ਼ਿਆਦਾ ਹੋ ਗਈ ਹੈ ਮਤਲਬ ਤਕਰੀਬਨ ਕਈ ਤਾਂ 8-8-10-10 ਫੁੱਟ ਤਾਈਂ ਪਹੁੰਚ ਗਏ ਆ ਅਤੇ ਬੜੀ ਮਿਹਨਤ ਕਰ ਰਹੇ ਆ ਔਰ ਵਿੱਚੋਂ ਵੀ ਸਾਫ਼ ਸਫਾਈ ਹੈ ਵਧੀਆ ਖਾਲੀਆਂ ਖੁਲੀਆਂ ਪਾ ਦਿੱਤੀਆਂ ਇਹਨਾਂ ਨੇ ਔਰ ਪਾਣੀ ਲਾਉਣ ਦੀ ਲੋੜ ਨਹੀਂ ਇਹਨਾਂ ਨੂੰ ਪੈ ਰਹੀ ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਹੋ ਗਈ ਆਹ ਵਲਗਣ ਇਹਨਾਂ ਨੇ ਮਾਰਤਾ ਆਹ ਖੰਭੇ ਬਜਰੀ ਦੇ ਵੀ ਇਹਨਾਂ ਨੇ ਘਰੇ ਤਿਆਰ ਕਰਵਾਏ ਆ ਖੰਭੇ ਤਿਆਰ ਕਰਾ ਕੇ ਉੱਥੇ ਤਾਰ ਲਾਤੀ ਕੰਡਿਆਂ ਵਾਲੀ ਅਤੇ ਸਾਰਾ ਇਹਦੇ ਚਾਰ ਚੁਫੇਰੇ ਵਲਗਣ ਮਾਰਤਾ ਅਤੇ ਆਹ ਗੇਟ ਹੈ ਜੀ ਇੱਥੇ ਤੁਸੀਂ ਇੱਥੋਂ ਦੀ ਐਂਟਰੀ ਹੈ ਆਪਣੀ ਇੱਥੇ ਤੁਸੀਂ ਆਓ ਤੁਹਾਨੂੰ ਮੈਂ ਦਿਖਾ ਦਿੰਦਾ ਲਓ ਜੀ ਮਤਲਬ ਤੁਸੀਂ ਇੱਥੇ ਪ੍ਰੀ ਵੈਡਿੰਗ ਫੋਟੋਆਂ ਖਿੱਚੀ ਜਾਓ ਚਾਹੇ ਪ੍ਰੀ ਵੈਡਿੰਗ ਸੂਟ ਕਰਦੇ ਜਿਹੜਾ ਪ੍ਰੀ ਵੈਡਿੰਗ ਕਰੀ ਚੱਲੋ ਆ ਬਹੁਤ ਸੋਹਣੇ ਐਡੀ ਵਧੀਆ ਹਾਈਟ ਹੈ ਔਰ ਸਾਰਾ ਬਾਗ ਪੂਰਾ ਕੇਲਿਆਂ ਦਾ ਤਿਆਰ ਹੈ ਮੇਰਾ ਖਿਆਲ ਵੀ ਆਉਣ ਵਾਲੇ 6 ਮਹੀਨੇ ਤੱਕ ਜਾਂ 8 ਮਹੀਨੇ ਤੱਕ ਆਪਾਂ ਇੱਥੇ ਇਹਨਾਂ ਦੇ ਬਾਗ ਦੇ ਬਣੇ ਹੋਏ ਕੇਲੇ ਆਪਾਂ ਖਾਵਾਂਗੇ ਅਤੇ
ਤੁਹਾਨੂੰ ਦੱਸਾਂਗੇ ਫਿਰ ਉਹ ਕੀ ਉਹਦੀ ਪੈਦਾਵਾਰ ਹੈ, ਕੀ ਉਹਦੀ ਆਊਟਪੁੱਟ ਹੈ। ਪਰ ਆਪਣੇ ਮਾਲਵੇ ਵਿੱਚ ਆਪਣੇ ਬਠਿੰਡੇ ਜੋ ਆਪਣੇ ਪਿੰਡ ਫਾਰਮ ਹਾਊਸ ਵਿਖੇ ਆਪਾਂ ਲਾਏ ਸੀ ਕੇਲੇ, ਉਹਨਾਂ ਦੀ ਇੰਨੀ ਗਰੋਥ ਨਹੀਂ ਆਈ। ਉੱਥੇ ਜ਼ਮੀਨ ਥੋੜ੍ਹੀ ਜਾਂ ਤਾਂ ਸਖ਼ਤ ਕਹਿ ਲਓ ਜਾਂ ਉੱਥੇ ਵਾਤਾਵਰਨ ਦਾ ਵੀ ਫਰਕ ਹੈ। ਸੋ ਇਹ ਕੇਲਿਆਂ ਦੀ ਤੁਹਾਨੂੰ ਮੈਂ ਜਿਹੜੀ ਥੋੜ੍ਹੀ ਜਿਹੀ ਇੱਕ ਮਤਲਬ ਬਰੀਫ ਦੇ ਵਿੱਚ ਤੁਹਾਨੂੰ ਮੈਂ ਪਰਫੋਰਮੈਂਸ ਦਿਖਾਈ ਹੈ। ਬਾਈ ਮੀਂਹ ਇੱਥੇ ਇੰਨਾ ਪਿਆ, ਦੇਖੋ ਹਲੇ ਕਣਕ ਜਿਹੜੀ ਹਲੇ ਤੱਕ ਕਣਕ ਆਹ ਡੁੱਬੀ ਪਈ ਹੈ। ਆਹ ਦੇਖੋ ਮੀਂਹ ਦੇ ਨਾਲ ਇੰਨਾ ਜ਼ਿਆਦਾ ਪਾਣੀ ਸੀ, ਆਹ ਕਣਕ ਤਾਂ ਬਿਲਕੁਲ ਤਬਾਹ ਹੋ ਗਈ ਔਰ ਖਤਮ ਹੋ ਗਈ। ਆਹ ਬੱਚੇ ਖੜੋ ਵੀ, ਕੀ ਨਾਂ ਤੁਹਾਡਾ? ਆਹ ਬੱਚੇ ਆ ਜੀ ਦਾਦੂ ਵਾਲ ਪਿੰਡ ਦੇ। ਅਤੇ ਬੱਚੋ ਕੀ ਨਾਂ ਤੁਹਾਡਾ? ਕੀ ਨਾਂ ਵੀ ਤੇਰਾ? ਮਨਵੀਰ। ਕਿਹੜੀ ਕਲਾਸ 'ਚ ਪੜ੍ਹਦੇ? ਏਟਥ। ਅਤੇ ਕਿਵੇਂ ਅੱਜ ਫਿਰ ਛੁੱਟੀ ਹੈ? ਨਹੀਂ ਅੱਜ ਛੁੱਟੀਆਂ ਹੋਈਆਂ। ਛੁੱਟੀਆਂ ਹੋ ਗਈਆਂ, ਚਲ ਗਈਆਂ। ਹੋਰ ਫਿਰ ਠੰਡ ਇੰਜੋਏ ਕਰ ਰਹੇ ਹੋ ਪੂਰੀ? ਲੋਹੜੀ ਤੁਹਾਡੀ ਯੂਟਿਊਬ 'ਤੇ ਵੀਡੀਓ ਲੋਡ ਹੋਊਗੀ ਚੈਨਲ 'ਤੇ ਆਪਣੇ 'ਤੇ। ਅਤੇ ਤੁਸੀਂ ਵੀ ਲੋਹੜੀ ਬਾਰੇ ਕੁਝ ਕਹਿਣਾ ਚਾਹੁੰਦੇ ਹੋ? ਲੋਹੜੀ ਬਾਰੇ ਕੋਈ ਕਹਿਣਾ ਚਾਹੁੰਦੇ? ਅੱਛਾ, ਉਹ ਫਿਰ ਲੋਹੜੀ ਤੁਸੀਂ ਮੰਗਦੇ ਆ? ਠੀਕ ਹੈ, ਫਿਰ ਇੰਜੋਏ ਕਰੋਗੇ, ਬਹਿ ਕੇ ਮੂੰਗਫਲੀ ਖਾਓਗੇ। ਠੀਕ ਹੈ, ਕੋਈ ਗੱਲ ਨੀ, ਤੁਸੀਂ ਲਾਓ ਗੱਡੀ ਸਾਈਡ 'ਤੇ, ਤੁਹਾਨੂੰ ਅਸੀਂ ਲੋਹੜੀ ਪਾਉਣੇ। ਠੀਕ ਹੈ, ਵੀਰੋ ਇਹ ਆ ਵੀ ਲੋਹੜੀ ਦਾ ਤਿਉਹਾਰ ਹੈ, ਬੱਚਿਆਂ ਨੂੰ ਚਾਅ ਹੁੰਦਾ ਅਤੇ ਬੱਚੇ ਕਹਿੰਦੇ ਵੀ ਲੋਹੜੀ ਅਸੀਂ ਮੰਗਦੇ ਹਾਂ। ਉਹਨਾਂ ਨੂੰ ਮਤਲਬ ਇਹ ਨਹੀਂ ਪਤਾ ਵੀ ਲੋਹੜੀ ਕਿਵੇਂ ਮੰਗਣੀ ਹੈ ਜਾਂ ਲੋਹੜੀ ਮੰਗਣ ਦਾ ਕੀ ਕੰਸੈਪਟ ਹੈ। ਅਤੇ ਸੋ ਆਹ ਤੁਸੀਂ ਦੇਖੋ ਜੀ, ਜਿਹੜੀ ਤਬਾਹੀ ਠਾਈ ਹੋਈ ਮੀਂਹ ਨੇ ਪਾਣੀ ਨੇ, ਆਹ ਕਣਕ ਜਿਹੜੀ ਹੁਣ ਜੇ ਕਿਸੇ ਜ਼ਿਮੀਂਦਾਰ ਦੀ ਹੈ ਖਤਮ ਹੋ ਗਈ ਹੈ ਬਿਲਕੁਲ। ਔਰ ਹੁਣ ਤੁਹਾਨੂੰ ਇੱਧਰ ਅਸੀਂ ਮੇਨ ਐਂਟਰੈਂਸ ਜੋ ਰੰਧਾਵਾ ਫਾਰਮ ਦੀ ਹੈ, ਇੱਧਰ ਮੇਨ ਇਹਨਾਂ ਦਾ ਗੇਟ ਹੈ, ਮੇਨ ਐਂਟਰੈਂਸ ਹੈ, ਇਹ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਕਿਸਾਨ ਵੀਰ ਇੱਕ ਨਾ ਤੁਹਾਨੂੰ ਆਹ ਮੈਂ ਦਿਖਾਉਣਾ ਚਾਹੁੰਦਾ, ਜਿਹਨੂੰ ਸੁਹਾਂਜਣਾ ਕਹਿੰਦੇ ਆ, ਮਰਿੰਗਾ ਵੀ ਕਹਿੰਦੇ ਆ, ਮਰਿੰਗਾ ਸੁਹਾਂਜਣਾ ਅਤੇ ਮਰਿੰਗਾ, ਇਹ ਉਹ ਦਰਖਤ ਹੈ ਵੀ ਜਿਹਦੇ ਪੱਤੇ ਬਹੁਤ ਜ਼ਿਆਦਾ ਗੁਣਕਾਰੀ ਦੱਸਦੇ, ਵੀ ਇਹਦੇ ਪੱਤਿਆਂ ਦੇ ਵਿੱਚ ਬਹੁਤ ਕੈਲਸ਼ੀਅਮ ਹੁੰਦਾ, ਹੋਰ ਕਈ ਜਿਹੜੇ ਬਹੁਤ ਤੱਤ ਹੈ, ਜਿਹੜੇ ਡਾਕਟਰ ਕਹਿੰਦੇ ਵੀ ਇਹਦੇ ਵਿੱਚ ਬਹੁਤ ਤਾਕਤ ਹੈ, ਬਹੁਤ ਇਹ 'ਚ ਮਿਨਰਲਸ ਹੈ, ਬਹੁਤ ਇਹ 'ਚ ਵਿਟਾਮਿਨ ਹੈਗੇ ਆ। ਔਰ ਇਹਦੀਆਂ ਫਲੀਆਂ ਵੀ ਆ, ਵੇਖੋ ਇਹਨੂੰ ਫਲੀਆਂ ਲੱਗਦੀਆਂ, ਦੇਖੋ ਆਹ ਸੁਹਾਂਜਣੇ ਦੀਆਂ ਫਲੀਆਂ ਬਾਈ ਜੀ। ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਬਜ਼ੁਰਗ ਆਪਣੇ ਮਤਲਬ ਇਹਦਾ ਅਚਾਰ ਪਾਇਆ ਕਰਦੇ ਸੀਗੇ, ਸੁਹਾਂਜਣੇ ਦਾ ਜਿਹੜਾ ਅਚਾਰ ਹੈ ਉਹ ਇਹਦਾ ਅਚਾਰ ਬੜਾ ਵਧੀਆ ਬਣਦਾ, ਔਰ ਇਹ ਪੌਦਾ ਬੜਾ ਗੁਣਕਾਰੀ ਹੈ। ਆਪਾਂ ਨੂੰ ਹਰੇਕ ਨੂੰ ਆਪਣੇ ਖੇਤ ਇਹ ਪੌਦਾ ਲਾਉਣਾ ਬੜਾ ਜ਼ਰੂਰੀ ਹੈ। ਅਤੇ ਸੋ ਇਸ ਲਈ ਇਹ ਸੁਹਾਂਜਣਾ ਬੜਾ ਇੱਕ ਮਤਲਬ ਮਸ਼ਹੂਰ ਇਹ ਪੌਦਾ ਹੈ, ਸਾਰੇ ਆਪਣੇ ਭਾਰਤ ਦੇ ਵਿੱਚ ਲੋਕ ਇਹਨੂੰ ਲਾਉਂਦੇ ਆ। ਆਹ ਫਲੀ ਬਾਈ ਮੈਂ ਖਾਈ ਨਾ, ਸੁਹਾਂਜਣੇ ਦੀ ਬੜੀ ਵਧੀਆ ਟੇਸਟੀ ਫਲੀ ਹੈ। ਔਰ ਕਿਸਾਨ ਵੀਰੋ, ਜਿਹੜਾ ਆਪਾਂ ਕੁਆਡ ਮਾਰਕੀਟ ਦਾ ਤੁਹਾਨੂੰ ਟੂਰ ਕਰਾਇਆ ਸੀਗਾ ਹਫ਼ਤਾ ਪਹਿਲਾਂ, ਵੀਡੀਓ ਪਾਈਆਂ ਸੀ, ਆਹ ਜਨਰੇਟਰ ਵੀ ਆਪਾਂ ਉੱਥੋਂ ਲਿਆਂਦਾ ਸੀਗਾ, ਇਹ ਮਹਿੰਦਰਾ ਦਾ ਜਨਰੇਟਰ, ਉੱਥੋਂ ਪਟਿਆਲਾ ਮਾਰਕੀਟ 'ਚੋਂ 1,45,000 ਰੁਪਏ ਦਾ ਆਪਾਂ ਨੂੰ ਮਿਲ ਗਿਆ ਸੀ, ਔਰ ਜਮ੍ਹਾਂ ਨਵਾਂ ਹੈ। ਤੁਸੀਂ ਦੇਖ ਸਕਦੇ ਹਾਂ ਜਨਰੇਟਰ ਦੀ ਕੰਡੀਸ਼ਨ, ਜਮ੍ਹਾਂ ਬ੍ਰੈਂਡ ਨਿਊ ਹੈ, ਔਰ ਮਹਿੰਦਰਾ ਦਾ ਇਹ 'ਚ ਇੰਜਨ ਲੱਗਿਆ ਹੋਇਆ, ਇਹ 'ਚ ਮਹਿੰਦਰਾ ਦਾ ਵਾਟਰ ਕੂਲਡ ਇੰਜਨ ਲੱਗਿਆ ਹੋਇਆ, ਅੰਦਰੋਂ ਕੁੰਡੀ ਲੱਗੀ ਹੋਊ, ਇਹਦੀ ਕੁੰਡੀ ਲੱਗੀ ਅੰਦਰੋਂ, ਦੇਖੋ ਸਿਰ ਨੂੰ ਨਾ ਲਵਾ ਲਿਓ ਤੇਲ। ਦੋ ਵੀਰੋ ਦੇਖੋ ਮਹਿੰਦਰਾ ਦਾ ਜਮਾਂ ਨਵਾਂ ਇੰਜਨ, ਓਰੀਜਨਲ ਪੇਂਟ ਪਿਆ ਜੀ ਕੰਪਨੀ ਦਾ, 2 ਸਿਲੰਡਰ ਮਹਿੰਦਰਾ ਦਾ ਵਾਟਰ ਕੂਲਡ ਇੰਜਨ ਹੈ, ਬੜਾ ਵਧੀਆ ਚੱਲਦਾ ਹੈ, ਬਹੁਤ ਵਧੀਆ ਪਰਫੋਰਮੈਂਸ ਹੈ ਜੀ। ਜੇ ਕਿਸੇ ਭਰਾ ਨੇ ਜਨਰੇਟਰ ਲਿਆਉਣਾ ਹੋਵੇ ਪਟਿਆਲਿਓਂ, ਹਰ ਇੱਕ ਤਰ੍ਹਾਂ ਦੇ ਤੁਹਾਨੂੰ ਹਰ ਇੱਕ ਸਾਈਜ਼ ਦੇ ਜਨਰੇਟਰ, ਵੱਡੇ ਛੋਟੇ, 2 ਸਿਲੰਡਰ 3 ਸਿਲੰਡਰ ਤੁਹਾਨੂੰ ਸਾਰੇ ਮਿਲਦੇ, ਉਹਦੇ ਸੈਲਫ ਸਟਾਰਟ ਹੈ, ਆਹ ਦੇਖੋ ਆ ਬਾਈ ਖੰਭੇ ਪਏ ਆ, ਜਿਹੜੇ ਖੰਭੇ ਇਹਨਾਂ ਨੇ ਕੇਲਿਆਂ ਦੇ ਬਾਗ ਦੇ ਬਾਹਰਲੇ ਪਾਸੇ ਲਾਏ, ਖੰਭੇ ਇੱਥੇ ਇਹਨਾਂ ਨੇ ਬਾਈ ਨੇ ਦਿਹਾੜਗੇ ਲਾ ਕੇ, ਇੱਥੇ ਮਿਸਤਰੀ ਲਾ ਕੇ ਆਪ ਤਿਆਰ ਕਰਾਏ ਆ, ਔਰ ਬਹੁਤ ਵਧੀਆ ਸੋਲਿਡ ਖੰਭੇ ਬਣੇ ਆ, ਔਰ ਇਹਨਾਂ ਨੇ ਫਰਮਾ ਤਿਆਰ ਕਰਾ ਲਿਆ ਸੀਗਾ ਲੱਕੜ ਦਾ, ਉਹ ਫਰਮੇ ਦੇ ਨਾਲ ਇਹ ਖੰਭੇ ਤਿਆਰ ਕੀਤੇ ਆ, ਅਤੇ ਬੜੀ ਮਤਲਬ ਵਧੀਆ ਖੰਭੇ ਬਣੇ ਆ। ਔਰ ਆਪਾਂ ਨੂੰ ਚਾਹੀਦੇ ਆਪਣੇ ਖੇਤਾਂ ਦੇ ਪਾਸੇ ਆਪਾਂ ਵਾੜ ਕਰਨੀ ਹੈ ਜਾਨਵਰਾਂ ਤੋਂ, ਕਈਆਂ ਬੰਦਿਆਂ ਦੇ ਜਿਹੜੇ ਖੇਤ ਆ ਉਹ ਰਾਹਾਂ 'ਤੇ ਲੱਗਦੇ ਆ, ਸੜਕਾਂ 'ਤੇ ਲੱਗਦੇ, ਉੱਥੇ ਅਵਾਰਾ ਪਸ਼ੂ ਆਉਂਦੇ ਆ। ਸੋ ਅੱਗੇ ਤੁਹਾਨੂੰ ਅਪਡੇਟ ਕਰਦੇ ਹਾਂ ਵੀਰੋ, ਜਿਵੇਂ ਤੁਹਾਨੂੰ ਅੱਗੇ ਦਿਖਾਇਆ ਵੀ ਜਿਹੜੇ ਇਹਨਾਂ ਦੇ ਗੱਦੀ ਕੁੱਤਾ ਅਤੇ ਕੁੱਤੀ ਹੈ, ਇਹ ਐਂ ਬੈਠੇ ਰਹਿੰਦੇ ਆ। ਆਹ ਦੇਖੋ ਬੜਾ ਜ਼ਹਿਰੀ ਕੁੱਤਾ ਇਹ, ਸਾਰਾ ਦਿਨ ਵਿਆਹ ਘੋਲਦਾ ਰਹਿੰਦਾ ਸੱਪ ਨੂੰ ਇਹ, ਸਿੰਬਾ ਬੈਨੀ, ਔਰ ਬਹੁਤ ਇਹ ਜ਼ਹਿਰੀ ਕੁੱਤਾ ਬਾਈ, ਅਤੇ
ਬਸ ਤੂੰ ਇਹ ਤੋਂ ਪਿੱਛੇ ਰੱਖ ਦੂੰ ਇਹਦਾ ਨਹੀਂ ਪਤਾ ਮੋਬਾਈਲ ਹੀ ਫੜਦੇ ਹੱਥ ਚੋਰੀ ਦਾ ਇਹਨਾਂ ਨਾਲ ਇੰਨੀ ਕੀ ਯਾਰੀ ਬਹੁਤ ਆ ਕੁੱਤੇ ਨਾਲ ਵੀਰੋ ਜਿਵੇਂ ਕਿ ਤੁਹਾਨੂੰ ਪਤਾ ਵੀ ਜਿਹੜੀ ਇਹ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ ਇਹ ਕੋਈ ਆਪਣੀ ਬਾਹਲੀ ਟੈਕਨੀਕਲ ਨੌਲੇਜ ਵਾਲੀ ਵੀਡੀਓ ਨਹੀਂ ਹੈਗੀ ਇਹ ਆਪਾਂ ਘਰੇਲੂ ਜਿਹੜੇ ਆਪਣੇ ਜਿਵੇਂ ਤਿਉਹਾਰ ਆਪਾਂ ਮਨਾਉਂਦੇ ਹਾਂ ਜਾਂ ਆਪਾਂ ਕਿਤੇ ਰਿਸ਼ਤੇਦਾਰੀ ਜਾਂਦੇ ਹਾਂ ਇਹ ਉਸ ਤਰ੍ਹਾਂ ਇੱਕ ਸੰਬੰਧਿਤ ਵੀਡੀਓ ਆਪਾਂ ਇਹ ਬਣਾਈ ਹੈ ਅਸੀਂ ਕਿਉਂਕਿ ਅੱਜ ਸਾਡੇ ਭੈਣ ਜੀ ਕੋਲ ਆਏ ਹੋਏ ਸੀਗੇ ਮੇਰੇ ਵੱਡੇ ਭੈਣ ਜੀ ਨੇ ਅਤੇ ਇਹਨਾਂ ਦੇ ਪੋਤਾ ਹੋਇਆ ਇਹਨਾਂ ਦੇ ਪੋਤਾ ਹੋਇਆ ਉਹ ਇਹਨਾਂ ਦਾ ਜਿਹੜਾ ਲੜਕਾ ਬਾਹਰ ਅਮਰੀਕਾ ਰਹਿੰਦਾ ਅਤੇ ਉਹ ਲੋਹੜੀ ਦੀ ਖੁਸ਼ੀ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ ਅਤੇ ਆਪਣਾ ਉਹਦਾ ਪੋਤੇ ਦਾ ਕੀ ਨਾਂ ਰੱਖਿਆ ਆਪਾਂ ਹਾਂਜੀ ਉਹਦਾ ਨਾਂ ਹੈਗਾ ਸਾਹਿਬ ਸਿੰਘ ਰੰਧਾਵਾ ਪੋਤੇ ਦਾ ਨਾਂ ਅਤੇ ਆਹ ਖਾਣ ਪੀਣ ਵਾਲਾ ਸਮਾਨ ਪਿਆ ਜੀ ਤੁਹਾਡੇ ਸਾਹਮਣੇ ਇਹ ਸਾਰਾ ਤੁਸੀਂ ਦੇਖ ਸਕਦੇ ਹਾਂ ਆਹ ਗੋਪਾਲ ਵਾਲਿਆਂ ਦੀ ਮਠਿਆਈਆਂ ਦੇ ਡੱਬੇ ਪਏ ਆ ਆਹ ਪਏ ਆ ਮੂੰਗਫਲੀਆਂ ਰਿਉਣੀਆਂ ਔਰ ਇਹ ਚੱਕਾ ਬਰਫੀ ਅਸੀਂ ਖਾ ਕੇ ਦੇਖੀ ਹੈ ਇਹ ਬਿਰਜੂ ਬਰਫੀ ਵਾਲਾ ਇਹ ਗਰਾਇਆ ਹੈ ਗਰਾਇਆ ਜਿੱਥੋਂ ਦੇ ਟੋਕੇ ਮਸ਼ਹੂਰ ਆ ਬਾਈ ਜੀ ਜਿੱਥੇ ਟੋਕੇ ਮਸ਼ੀਨਾਂ ਨਹੀਂ ਬਣਦੇ ਪੁਰਾਣੇ ਜ਼ਮਾਨੇ ਵਿੱਚ ਆਪਣੇ ਗਰਾਇਆਂ ਦਾ ਟੋਕਾ ਆਉਂਦਾ ਹੁੰਦਾ ਸੀ ਇਹ ਗਰਾਇਆ ਸ਼ਹਿਰ ਦੀ ਬਰਫੀ ਹੈ ਮਸ਼ਹੂਰ ਬਰਫੀ ਹੈ ਔਰ ਮੈਂ ਖਾ ਕੇ ਦੇਖੀ ਵੀ ਇੰਨੀ ਕੁ ਸਵਾਦ ਆ ਵੀ ਤੁਸੀਂ ਜੀ ਕਰਦਾ ਵੀ ਖਾਈ ਜਾਓ ਔਰ ਇਹ ਬਾਹਰ ਅਮਰੀਕਾ ਕਨੇਡਾ ਆਸਟ੍ਰੇਲੀਆ ਇਹ ਬਰਫੀ ਇੱਥੋਂ ਬਣ ਕੇ ਜਾਂਦੀ ਹੈ ਤੁਸੀਂ ਵੀ ਜੇ ਕੋਈ ਵੀਰ ਗਰਾਇਆ ਜਾਂਦਾ ਹੈ ਇਹ ਬਿਰਜੂ ਬਰਫੀ ਆ ਇਹ ਬਰਫੀ ਤੁਸੀਂ ਕੋਈ ਖਾ ਕੇ ਦੇਖੋ ਆਪਾਂ ਕੋਈ ਇਹਨਾਂ ਦੀ ਐਡ ਨਹੀਂ ਕਰ ਰਹੇ ਆਪਾਂ ਕੋਈ ਇਹਨਾਂ ਦੀ ਮਸ਼ਹੂਰੀ ਨਹੀਂ ਕਰ ਰਹੇ ਆਪਾਂ ਨੂੰ ਚੀਜ਼ ਸਵਾਦ ਲੋਹੜੀ ਦੀਆਂ ਮਠਿਆਈਆਂ ਤੋਂ ਬਾਅਦ ਜੀ ਅੱਜ ਇੱਥੇ ਮੱਕੀ ਦੀ ਰੋਟੀ ਮਿੱਠਿਆਂ ਵਾਲੀ ਆਪਾਂ ਛਕਾਂਗੇ ਅਤੇ ਬ੍ਰੇਕਫਾਸਟ ਤਿਆਰ ਹੈ ਜੀ ਅਤੇ ਆਹ ਕਿਚਨ ਤੁਹਾਨੂੰ ਦਿਖਾਈ ਦਿੱਤੀ ਸਾਰੀ ਇਹਨਾਂ ਦੀ ਅਤੇ ਇੱਧਰ ਜੀ ਡਾਇਨਿੰਗ ਟੇਬਲ 'ਤੇ ਹੁਣ ਮੈਨੂੰ ਕਹਿੰਦੇ ਤੂੰ ਭਾਈ ਬਹਿ ਜਾ ਹੁਣ ਗੱਲਾਂ ਤੋਂ ਬਾਅਦ ਨਾ ਕਰਦਾ ਕਹਿੰਦੇ ਰੋਟੀ ਖਾਣੀ ਤਾਂ ਬਹਿ ਗਏ ਬੰਦਿਆਂ ਨੂੰ ਰੋਟੀ ਖਾ ਲਾ ਕਹਿੰਦੇ ਆਹ ਜੀ ਦਹੀਂ ਲੱਸੀ ਅਚਾਰ ਸਾਰਾ ਸਿਸਟਮ ਲੱਗਿਆ ਹੋਇਆ ਅਤੇ ਆਪਾਂ ਸ਼ੁਰੂ ਕਰਦੇ ਹਾਂ ਸੋ ਇਹ ਜੀ ਆਪਣਾ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਨਾਲ ਆਪਣੇ ਕੋਲ ਰੋਟੀ ਪਹੁੰਚ ਗਈ ਹੈ ਅਤੇ ਆਪਾਂ ਰੋਟੀ ਖਾਣੀ ਆਪਾਂ ਸ਼ੁਰੂ ਕਰਦੇ ਹਾਂ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਨਾਂ ਲੈ ਕੇ ਅਤੇ ਵੀਡੀਓ ਆਪਾਂ ਇੱਥੇ ਸਮਾਪਤ ਕਰਦੇ ਹਾਂ ਉਮੀਦ ਕਰਦੇ ਹਾਂ ਤੁਹਾਨੂੰ ਇਹ ਇੰਨਾ ਕੁ ਸਾਡਾ ਕਮਲ ਮਾਰਿਆ ਵਾ ਚੰਗਾ ਲੱਗੂਗਾ ਔਰ ਆਪਣੀ ਵੀਡੀਓ ਨੂੰ ਸਾਡੀ ਨੂੰ ਲਾਈਕ ਕਰੋ ਸ਼ੇਅਰ ਕਰੋ ਔਰ ਤੁਹਾਡੇ ਸਿਰ 'ਤੇ ਹੀ ਆਪਣਾ ਚੈਨਲ ਚੱਲਦਾ ਤੁਸੀਂ ਸਰੋਤੇ ਹੀ ਹੋ ਜਿਹੜੇ ਆਪਣੇ ਚੈਨਲ ਨੂੰ ਪ੍ਰਮੋਟ ਕਰਦੇ ਹਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ